हाँ जी स्टूडेंट सत श्री अकाल जी, गुड इवनिंग सारिआं नूं। मनीष सिंह जी कह रहे किवें हो सारे, ओ मैं पुछ लूंगा किवें हो सारे, की हाल चाल सारिआं दा। गुड इवनिंग सारिआं नूं। सुख सिंह सत श्री अकाल जी, सोनिया सत श्री अकाल। जल्दी जल्दी वीडियो नूं लाइक कर दो, शेयर कर दो, फिर आपां जिहड़ी है क्लास स्टार्ट करदे हां। जिहड़ा बच्चा नहीं पता लग्गिआ कि क्लास जिहड़ी है स्टार्ट हो चुकी है, वो दस दो ताकि जो है क्लास स्टार्ट कर सके अपना जल्दी जल्दी। आज की जी क्लास रहेगी वो किन्ने तो रहेगी, फोडर से, खरीफ फोडर, सिर्फ खरीफ फोडर जो आप कवर करा, इंपोर्टेंट क्वेश्चन खरीफ फोडर के, जो कि कोई नहीं करा रहा। दीपाली हैलो सर किवें हो, वधिया जी। खरीफ फोडर से जो इंपोर्टेंट क्वेश्चन आज की जी क्लास है, सिर्फ तीन क्रॉप्स से है जो फोडर ए खरीफ फोडर आप यूज करते हैं, पर उन्होंने करने तो पहले यह पता होना चाहिए कि खरीफ फोडर वाली क्लास अपनी जी है इंपोर्टेंट क्यों बन जाती है। इंपोर्टेंट क्यों रहेगी ये क्लास, क्योंकि आप पढ़ लें कि राइस पढ़ लिया, मेज पढ़ लिया, सारी क्रॉप्स पढ़ लिया, बट पशुओं वास्ते फोडर क्रॉप्स वास्ते आप कर सकते हैं, किवें आउंदी जिहड़ी है इंप्रूव। ये देखो कि आप पंजाब की गल करिए लाइफ स्टॉक के, लाइफ स्टॉक के आप गल करिए जिहड़ा है 30-40 किलोग्राम चाहिए है पर डे के हिसाब नाल जिहड़ा फोडर है, बट मिल किन्ना रहा 30 किलोग्राम, तो यह जिहड़ा 10 किलोग्राम फर्क है ये तां ही पूरा हो पाएगा जे आपां इहदे वल ही थोड़ा ध्यान देवांगे। कल्ला हमेशा अपने खुद की सैल्फिशनैस करके जां मतलब करके आपदे आप आपका पैसा कमाना नहीं हुंदा, पशुओं वास्ते भी जिहड़ा है दुध वेचना उहदे विच ही चलो पैसा है। राम राम सर जी फ्रॉम हरियाणा, राम राम जी, थैंक यू सपोर्ट करने लई वर्मा साहब जी। हाँ तो पहला तो यह दसता कि 10 किलोग्राम का हजे फर्क है, उन्होंने उपर लैके आना है 10 किलोग्राम नूं, तो इहदे वल जिहड़ा ध्यान देना पएगा। सैकेंड की है, आपां हे साइलेज आपां यूज करते हैं, क्यों करते हैं, क्योंकि एक तो न्यूट्रीशन वैल्यू का फर्क होंगे, एक जो आप कंसनट्रेट यूज करते हैं उनकी न्यूट्रीशन वैल्यू जी चेंज होंगी है, प्लस आप जो लैग्यूम फोडर यूज करते हैं उनकी न्यूट्रीशन वैल्यू अलग होंगी है, काउपी की न्यूट्रीशन वैल्यू अलग होंगी है, हर क्रॉप टू क्रॉप जी है न्यूट्रीशन वैल्यू जी है वैरी करती रहती है, प्लस उस तो बाद आता हूँ लीन पीरियड जदों अवेलेबल नहीं होंगी इनकी क्रॉप में, आप साइलेज की लड़ क्यों पैंती है, क्योंकि इनका क्या लीन पीरियड आता, एक लीन पीरियड करके जो कि है अवेलेबल नहीं होंगे, वो अगर क्वेश्चन एक तो है तो मैं नहीं दसूंगा, वो जो है उनके अवेलेबल नहीं होंगे, तो अवेलेबल जो अपन चाहिए होंगे है तो कदों चाहिए होंगे वो आप क्वेश्चन देखा। स्टार्ट करते अज की क्लास, तो जिमें कि मैं क्या सीगा कि पोल जोड़ा है वो टेलीग्राम चैनल पर मैं पा दूंगा, जिमें आप क्रॉप करते रहेंगे जे अपने क्लास चल रही हैं, जे बच्चे पोल में आंसर कर रहे बहुत वधिया, बट थोड़े कुछ जे आंसर गलत जा रहे हैं तो गलत ना करया करो, जिन्होंने नहीं ज्वाइन किया ज्वाइन कर लैन एग्रीकल्चर विद बत्रा सर। ठीक है जी सर, 5 बजे मामा भांजा सर, जो प्रियंका जी कह रहे हैं 5 बजे, वो जिहड़ा है वो अलग क्लासेस है, ठीक है, पंजाब दे जिहड़े ये जिहड़े है एग्रीकल्चर की क्लासेस चल रही हैं। ओके स्टार्ट करते हैं, पहला क्वेश्चन, कोई गल नहीं जुड़ जाओ सारे, लाइक कर दो, लाइक करके और राजे व्यू ज्यादा है गया लाइक घट है। ओके पहला है गया लीन पीरियड ऑफ अवेलेबल फोडर, लीन पीरियड की होंगे आंसर ही कर दो, प्लस इनके विच की रहेगा लीन पीरियड होंगे की है तो कदों होंगे फोडर क्रॉप के विच, पंजाब के विच गल करिए आपां तां कदों होंगे, जल्दी जल्दी आंसर कर दो। नहीं जी पंजाब पुलिस का नहीं है। गुरप्रीत सिंह जी कह रहे हैं बोथ ए एंड बी, शरणजीत जी डी, करण शर्मा बी, राजे इनका आंसर जो आएगा ना वो देखो लीन पीरियड कदों है जदों की फोडर अवेलेबल नहीं होंदा, हुण फोडर अवेलेबल पशुओं नूं चारा जिहड़ा है जिहड़ा आपां दिने पट्ठे पाने वो अवेलेबल कदों नहीं होंदे, जदों आपां बिजाई करते हैं जां जदों आपां हारवेस्ट कर लैंदे उदों नहीं हुंदा। हुण खरीफ सीजन का जिहड़ा है हारवेस्टिंग टाइम की रहिंदा है, अक्तूबर नवंबर,
ਉਦੋਂ ਆਪਾਂ ਉਹਨੂੰ ਹਾਰਵੈਸਟ ਕਰ ਲੈਂਦੇ ਹਾਂ, ਉਦੋਂ ਨਵੀਂ ਫਸਲ ਬੀਜਦੇ ਹਾਂ, ਉਹ ਨਵੀਂ ਫਸਲ ਬੀਜਣ ਕਰਕੇ ਨਵਾਂ ਫੋਡਰ ਬੀਜਣ ਕਰਕੇ ਜਿਹੜਾ ਹੈ ਹੁਣ ਜਦੋਂ ਹਾਰਵੈਸਟ ਕੀਤਾ ਨਵਾਂ ਬੀਜਿਆ ਉਹਨੂੰ ਜਿਹੜਾ ਹੈ ਵੇਚਣ ਟਾਈਮ ਹੁੰਦਾ ਨਾ ਜਿਹੜਾ 45 ਦਿਨ ਜਦੋਂ ਉਹਨੇ ਵੱਡਾ ਹੋਣਾ ਤਾਂ ਉਦੋਂ ਜਿਹੜਾ ਹੈ ਜਿਹੜੇ ਮੈਰਾਥਨ ਦੇ ਬੱਚੇ ਗੱਲ ਕਰ ਰਹੇ ਆ ਉਹ ਮੈਰਾਥਨ ਜਿਹੜੀ ਹੈ ਉਹ ਦੂਜੀ ਕਲਾਸ ਚੱਲ ਰਹੀ ਹੈ, ਉਧਰ ਮੈਰਾਥਨ ਲਗਾਓ, ਇੱਥੇ ਸਿਰਫ ਐਗਰੀਕਲਚਰ ਦੀ ਕਲਾਸ ਚੱਲ ਰਹੀ ਹੈ। ਠੀਕ ਹੈ ਸਾਜਨ ਜੀ ਸੀ, ਤੇ ਮਈ ਜੂਨ ਵਿੱਚ ਫਿਰ ਦੁਬਾਰਾ ਕੀ ਹੁੰਦਾ ਹੈ ਖਰੀਫ ਸੀਜ਼ਨ ਆ ਜਾਂਦਾ, ਰਵੀ ਸੀਜ਼ਨ, ਰਵੀ ਵਾਲੀ ਜਿਹੜੀ ਕ੍ਰੋਪ ਹੈ ਉਹ ਹਾਰਵੈਸਟ ਹੋ ਜਾਂਦੀ ਹੈ, ਤਾਂ ਫਿਰ ਉੱਥੇ ਜਿਹੜਾ ਹੈ ਮਈ ਜੂਨ ਆ ਜਾਂਦਾ। ਨਵੰਬਰ ਦਸੰਬਰ ਕੀ ਹੋ ਗਿਆ ਜਿੱਥੇ ਖਰੀਫ ਕ੍ਰੋਪ ਜਿਹੜੀ ਹੈ ਸੋਹਣੀ, ਹਾੜੀ ਸੋਹਣੀ ਕਹਿੰਦੇ ਨਾ, ਸੋਹਣੀ ਜਿਹੜੀ ਕ੍ਰੋਪ ਹੈ ਉਹ ਕੀ ਹੁੰਦੀ ਹੈ ਹਾਰਵੈਸਟ ਹੋ ਜਾਂਦੀ ਹੈ, ਰਬੀ ਜਿਹੜੀ ਹੈ ਉਹ ਬੀਜਣੀ ਸ਼ੁਰੂ ਹੁੰਦੀ ਹੈ। ਹੁਣ ਉਸ ਕਰਕੇ ਕੀ ਹੈ ਫੋਡਰ ਅਵੇਲੇਬਲ ਨਹੀਂ ਹੋ ਪਾਉਂਦਾ ਕਿਉਂਕਿ ਹਾਰਵੈਸਟ ਹੋ ਗਿਆ, ਨਵੀਂ ਬਿਜਾਈ ਹੋਈ ਉਹ 45 ਦਿਨ, ਇਸ ਕਰਕੇ ਜਿਹੜਾ ਹੈ ਸਾਈਲੇਜ ਇਹ ਦਾ ਕਨਸੈਪਟ ਆਇਆ। ਸਾਈਲੇਜ ਜਿਹਨੂੰ ਆਪਾਂ ਚਾਰ ਵੀ ਕਹਿ ਦਿੰਦੇ ਹਾਂ ਉਹ ਅਲੱਗ ਹੈ। ਮਈ ਜੂਨ, ਮਈ ਜੂਨ ਵਿੱਚ ਵੀ ਸੇਮ ਆਹੀ ਚੀਜ਼ ਹੁੰਦੀ ਹੈ, ਰਬੀ ਹਾਰਵੈਸਟ ਹੁੰਦੀ ਹੈ ਉਹ ਹੋਣੀ ਹੁੰਦੀ ਹੈ, ਤਾਂ ਆਂਸਰ ਕੀ ਆ ਜਾਏਗਾ ਬੋਥ ਏ ਐਂਡ ਬੀ। ਨੈਕਸਟ ਚੱਲਦੇ ਜਲਦੀ ਜਲਦੀ ਆਂਸਰ ਕਰਿਆ ਜੇ, ਅੱਜ ਲਾਈਕ ਫਿਰ ਘੱਟ ਹੈ, ਲਾਈਕ ਕਰਕੇ ਫਿਰ ਦਰਵਾਜ਼ੇ ਖੁੱਲਣਗੇ, ਫਿਰ ਦਰਵਾਜ਼ੇ ਖੋਲ ਕੇ ਫਿਰ ਆਂਸਰ ਕਰਿਆ ਜੇ। ਸੋਰਗਮ ਗਰੋ ਔਨ ਆਲ ਟਾਈਪ ਆਫ ਸੋਇਲ ਬਟ ਮੋਰ ਸੂਟੇਬਲ, ਸੋਰਗਮ ਜਿਹੜੀ ਹੈ ਆਲਮੋਸਟ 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 ਲਿਖ ਲਓ ਆਲਮੋਸਟ ਹਰ ਸੋਇਲ ਤੋਂ ਹੋ ਜਾਂਦੀ, ਬਟ ਸੂਟੇਬਲ ਸੋਇਲ ਕਿਹੜੀ ਹੈ, ਸੈਂਡੀ ਸੋਇਲ, ਲਾਈਟ ਸੋਇਲ, ਕਰੰਬੀ ਸੋਇਲ, ਹੈਵੀ ਸੋਇਲ, ਕਿਹੜੀ ਸੋਇਲ ਵਾਸਤੇ ਸੂਟੇਬਲ ਹੈ। ਅਗਰ ਆਪ ਸੋਰਗਮ ਫੋਡਰ ਦੀ ਵੀ ਗੱਲ ਕਰੀਏ, ਦੂਜੀ ਕਰੀਏ ਡੀ ਹਰਮਿੰਦਰ ਸਿੰਘ ਬੈਚ L89 ਡੀ ਸਾਜਨ ਜੀ ਡੀ ਡੀ ਹਾਂਜੀ, ਸੋਰਗਮ ਵਾਸਤੇ ਜਿਹੜੀ ਹੈ ਹੈਵੀ ਸੋਇਲ ਚਾਹੀਦੀ ਹੁੰਦੀ ਹੈ। ਹੈਵੀ ਸੋਇਲ ਕਿਉਂ ਚਾਹੀਦੀ ਹੁੰਦੀ ਹੈ ਕਿਉਂਕਿ ਸੋਰਗਮ ਜਿਹੜੀ ਹੈ ਐਗਜ਼ੋਸਟਿਵ ਕ੍ਰੋਪ ਹੈ, ਉਹ ਫਸਲ ਸੋਇਲ ਨੂੰ ਚੂਸਦੀ ਬਹੁਤ ਹੈ, ਜਿਸ ਕਰਕੇ ਕੀ ਹੈ ਉਹ ਹੈਵੀ ਹੋਣੀ ਚਾਹੀਦੀ ਹੈ। ਕਰੰਬੀ ਇੱਕ ਸਟਰਕਚਰ ਹੈ, ਆਪਾਂ ਸਟਰਕਚਰ ਦੀ ਗੱਲ ਨਹੀਂ ਕੀਤੀ ਸੀ, ਸੋਇਲ ਜਸਟ ਸੋਇਲ ਪੁੱਛਿਆ ਸੀ। ਠੀਕ ਹੈ ਆਂਸਰ ਕੀ ਆਏਗਾ ਹੈਵੀ ਸੋਇਲ, ਕਲੀਅਰ ਹੈ ਜੀ। ਓਕੇ ਚੱਲਦੇ ਹਾਂ ਨੈਕਸਟ, ਹਾਂਜੀ ਕਰੰਬੀ ਬੈਸਟ ਸਟਰਕਚਰ ਹੁੰਦਾ ਬਟ ਇਹ ਸੋਰਗਮ ਦੀ ਗੱਲ ਕਰ ਰਹੇ ਸੀ, ਸੋਰਗਮ ਵਾਸਤੇ ਜਿਹੜੀ ਹੈ ਥੋੜ੍ਹੀ ਜਿਹੀ ਕਲੇਈ ਸੋਇਲ ਹੋਵੇ ਤਾਂ ਜ਼ਿਆਦਾ ਬੈਟਰ ਰਹਿੰਦਾ, ਅਤੇ ਕਲੇ ਸੋਇਲ ਦੇ ਵਿੱਚ ਕਰੰਬੀ ਸਟਰਕਚਰ ਜ਼ਿਆਦਾ ਨਹੀਂ ਦੇਖਣ ਨੂੰ ਮਿਲਦਾ, ਉਹ ਜ਼ਿਆਦਾ ਲੋਮੀ ਸੋਇਲ ਕਰੰਬੀ ਸਟਰਕਚਰ ਦੇਖਣ ਨੂੰ ਮਿਲਦਾ ਜੀ। ਗੁਰਪ੍ਰੀਤ ਸਿੰਘ ਜੀ ਨੈਕਸਟ, ਇਟ ਇਜ਼ ਅ ਸਿੰਗਲ ਕੱਟ ਲੇਟ ਮੈਚੋਰਿੰਗ ਵਰਾਇਟੀ, ਵਰਾਇਟੀ ਦੀ ਗੱਲ ਚੱਲ ਰਹੀ ਹੈ ਸੋਰਗਮ ਦੀ, ਪਹਿਲਾਂ ਇੱਕ ਵਰਾਇਟੀ ਵੇਖੋ ਇੱਕ ਸੋਰਗਮ ਵੇਖੋ ਗੱਲ ਕਿੰਨੀ ਚੱਲ ਰਹੀ ਹੈ। ਐਂਡ ਰੈਜ਼ਿਸਟੈਂਟ ਟੂ ਰੈਡ ਲੀਫ ਸਪੋਟ ਐਂਡ ਮੋਡਰੇਟਲੀ ਰੈਜ਼ਿਸਟੈਂਸ ਟੂ ਜ਼ੋਨੇਟ ਲੀਫ ਸਪੋਟ ਡਿਜ਼ੀਜ਼, ਦਾ ਵਰਾਇਟੀ ਇਜ਼ ਕਿਹੜੀ ਵਰਾਇਟੀ ਹੈ ਡੀ ਡੀ ਨਾਲੋ ਨਾਲ ਹੀ ਆਂਸਰ ਆਉਣ ਲੱਗ ਪਏ, ਵਰਮਾ ਸਾਹਿਬ ਡੀ, ਸ਼ਰਨਜੀਤ ਡੀ, ਹਰਮਿੰਦਰ ਸਿੰਘ ਓਕੇ, ਦੇਖੋ ਬਿਲਕੁਲ ਸਹੀ ਕਹਿ ਰਹੇ, ਕਿਉਂ ਕਿਉਂਕਿ ਇਹ ਵਾਲੀ ਵਰਾਇਟੀ ਤੇ ਇਹ ਵਾਲੀ ਵਰਾਇਟੀ ਕੀ ਹੈ, ਦੋਨੋਂ ਕੀ ਹੈ ਮਲਟੀ ਕੱਟ ਵਰਾਇਟੀ ਹੈ, ਇੱਕ ਤੋਂ ਜ਼ਿਆਦਾ ਵਾਰ ਇਹਨੂੰ ਵੱਢ ਲੈਂਦੇ ਲਾਉਂਦੇ ਆ, ਜਾਂ ਇਹਨੂੰ ਆਪਾਂ ਕਹਿ ਰਹੇ ਹਾਂ ਕਿ ਹਾਂ ਲੋਅ ਜ਼ਿਆਦਾ ਹੁੰਦੀ ਹੈ, ਲੋਹਾਂ ਜ਼ਿਆਦਾ ਹੁੰਦੀਆਂ ਇੰਨੀਆਂ, ਇੱਕ ਵਾਰ ਦੀ ਲੋਅ ਨਹੀਂ ਹੁੰਦੀ, ਇਹਨੂੰ ਜ਼ਿਆਦਾ ਵਾਰ ਲੋਅ ਲੈ ਸਕਦੇ ਹਾਂ, ਤਾਂ ਇਹ ਜਿਹੜੇ ਹੈ SL45 ਜਿਹੜੀ ਵਰਾਇਟੀ ਹੈ ਉਹ ਇੱਥੋਂ ਹੀ ਪਤਾ ਚੱਲ ਗਿਆ ਸਿੰਗਲ ਕੱਟ ਵਰਾਇਟੀ ਕਿਹੜੀ ਹੈ SL, ਭਾਵੇਂ ਬਾਕੀ ਕੁਛ ਨਾ ਵੀ ਪੜ੍ਹਦੇ ਕਿਉਂਕਿ ਬਾਕੀ ਆਹ ਦੋ ਵਰਾਇਟੀਆਂ, ਇਹ ਵਰਾਇਟੀ ਨਹੀਂ ਹੈਗੀ, ਆਹ ਦੋ ਵਰਾਇਟੀਆਂ ਕੀ ਹੈ, ਇਹ ਤਾਂ ਕਨਫਿਊਜ਼ ਕਰਨ ਵਾਸਤੇ ਜਾਣ ਕੇ ਲਿਖੀ ਹੋਈ ਹੈ, ਇਹ ਮਲਟੀ ਕੱਟ ਵਰਾਇਟੀ ਹੈ। ਮਲਟੀ ਕੱਟ ਸਿੰਗਲ ਕੱਟ ਕੀ ਹੁੰਦਾ, ਇੱਕ ਵਾਰ ਵੱਡੀ ਦੁਬਾਰਾ ਆ ਗਈ, ਫਿਰ ਦੁਬਾਰਾ ਵੱਢ ਲਈ, ਫਿਰ ਦੁਬਾਰਾ ਵੱਢ ਲਈ, ਇਹ ਮਲਟੀ ਕੱਟ ਹੈ। ਇੱਕ ਵਾਰ ਵੱਡੀ ਉਸ ਤੋਂ ਦੂਜੀ ਫਸਲ ਲਗਾ ਦਿਓ, ਉਹ ਕੇ ਸਿੰਗਲ ਕੱਟ ਹੈ, ਕਲੀਅਰ ਹੈ ਜੀ। ਹੁਣ ਅੱਗੇ ਕੁਐਸਚਨ ਕਰਾਉਣ ਤੋਂ ਪਹਿਲਾਂ ਇਹ ਦੱਸ ਦਈਏ ਕਿ ਜਿਹੜੇ ਬੱਚਿਆਂ ਨੇ ਐਗਰੀਕਲਚਰ ਦਾ ADO ASI ਦਾ ਕੋਂਬੋ ਬੈਚ ਨਹੀਂ ਲਿਆ ਉਹ ਬੈਚ ਲੈ ਸਕਦੇ ਆ, ਕਿੰਨੇ ਦਾ 3000 ਦਾ, ਅਰੋੜਾ A24 ਕੂਪਨ ਲਗਾਓ, ਕਿੰਨੇ ਦਾ ਰਹਿ ਜਾਏਗਾ 2500 ਦਾ, ਕੱਲਾ ASI ਦਾ ਲੈਣਾ ASI ਦਾ ਮਿਲ ਜਾਏਗਾ, ਕੱਲਾ ADO ਦਾ ਲੈਣਾ ਤਾਂ ADO ਦਾ ਮਿਲ ਜਾਏਗਾ, ਕਰਨਾ ਕੀ ਹੈ ਅਰੋੜਾ ਕਲਾਸ ਐਪ ਡਾਊਨਲੋਡ ਕਰਨੀ ਹੈ, ਰਜਿਸਟਰ ਕਰਨਾ, ਕੋਰਸ ਬਟਨ ਤੇ ਜਾਣਾ, ਕੋਰਸ ਬਟਨ ਤੇ ਜਾਣ ਤੋਂ ਬਾਅਦ ASI ਜਾਂ ADO ਜਿਹੜਾ ਬੈਚ ਤੁਹਾਨੂੰ ਚਾਹੀਦਾ ਕੋਂਬੋ ਚਾਹੀਦਾ ਕੋਂਬੋ, ਅਦਰਵਾਈਜ਼ ਦੂਜਾ ਉਹ ਸਿਲੈਕਟ ਕਰੋ, ਤੁਸੀਂ ਜਿਹੜਾ ਹੈ ਪਰਚੇਜ ਕਰ ਸਕਦੇ ਹੋ। ਜੇ ਇਕੱਲਾ ASI ਲੈਣਾ ਤਾਂ 1500 ਦਾ ਕੂਪਨ ਕੋਡ ਲਗਾਉਣਾ ARC 824, ਕਿੰਨੇ ਦਾ ਰਹਿ ਜਾਏਗਾ 1200 ਦਾ, ਅਗਰ ADO ਲੈਣਾ ਤਾਂ ਇਹ ਰਹੇਗਾ 2500 ਦਾ ਕੂਪਨ ਕੋਡ ਲਗਾਉਣਾ, ਅਰੋੜਾ 824 ਕਿੰਨੇ ਦਾ ਮਿਲ ਜਾਏਗਾ 2000 ਦਾ, ਓਕੇ ਨੈਕਸਟ ਚੱਲਦੇ।
जल्दी जल्दी आंसर कर दो, सीड रेट ऑफ मल्टी कट सोरगम फोडर इज, मल्टी कट सोरगम फोडर वास्ते कितना सीड रेट चाहिए? ए, हरमिंदर सिंह जी कह रहे ए, ए करन समय पंद्रह, यस ए आऊगा के मैं तो सी लगता है। गुरप्रीत सिंह द्वारा 30 किलोग्राम, 30 हाँ 25-30 दे विच, मैनू भी 25-30 वजे लगता है, बाकी बच्चे ए सी कह रहे हैं। ए इज द राइट आंसर, जेडे बच्चे ए कह रहे हैं, क्यों ए, क्योंकि मल्टी कट वास्ते ए है 15 किलोग्राम है, अगर सिंगल कट हुंदा ओंदी जिहड़ी है सी रेट ज्यादा हुंदा है, क्योंकि इको ही कट लेना है, बीज ज्यादा पा दो इको बारी ज्यादा प्रोडक्शन ले लेंदे है। यस 25 किलोग्राम फॉर सिंगल कट, यस साजन जी बिल्कुल ठीक है, तुसी गलत हो ही नहीं सकते, तो 25 किलोग्राम सिंगल कट इंपोर्टेंट है क्वेश्चन, 15 किलोग्राम मल्टी का मल्टी कट। डू नॉट ग्रो सोरगम एंड मेज क्रॉप इन फील्ड वेयर डैश हर्बिसाइड इज यूज इन वीट, केड़ा हर्बिसाइड यूज किया वीट दे विच, वीट तो बाद आपां की लगाने हैं सोरगम, जे मान लो वीट तो बाद सोरगम लगाइए तो वीट दे विच केड़ा हर्बिसाइड यूज नहीं होना चाहिए, वो दस दो। राजन जी कह रहे बस सर इन्ना विश्वास नहीं, ना जी ना आप स्टूडेंट पूरा विश्वास गाइद है। सारे बच्चे कह रहे लीडर, लीडर तो कह रहे हो लीडर विच कंटेंट की होंदा है सी, यस लीडर जेड़ा है उनका कंटेंट होंदा सल्फो सल्फरान लीडर, जिन्हों आप लीडर कह दें, सल्फो सल्फरान। जीवनदीप जी पूछ रहे 1 किलो नरमे च रूह किन्नी होंदी है जी, 33% जिहड़ी होंदी है वो डीलिंटिंग दे आपां कह दिंदे आ, इह तुहानूं हुणे आंसर कर देणगे बच्चों, दस दो जीवनदीप जी नूं कि 1 किलो नरमे पिछे रूह किन्नी होंदी है ते बी किन्ना होंदा है, दस रहे जीवनदीप जी, दस रहे बच्चे ही दस देणगे तुहानूं, चैट पढ़ लिया जी, 33% दी जिहड़ी होंदी है डीलिंटिंग प्रोसैस होंदा है बच्चों, बस इह दस दो जीवनदीप नूं किन्नी होंदी है किलो पिछे, ओके पीक पीरियड ऑफ शूट फ्लाई इन सोरगम फोडर, सोरगम दे फोडर दे विच शूट फ्लाई जिहड़ी है इनसैक्ट होंदा है, शूट फ्लाई इनसैक्ट जिहड़ा है पीक पीरियड सब तो ज्यादा कदों इफेक्ट करती है, यस 300 ग्राम सीड होंदा है, डी पेपर दी लैंग्वेज जिहड़ी है पंजाबी भी रहेगी, हाँ जी रहेगी, जिहड़ा दूजा वाला सैक्शन हैगा वो तो पंजाबी च पक्का रहेगा, थ्रू आउट द ईयर डी, थ्रू आउट द ईयर डी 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 बोथ ए बी, जिवें सोरग शूट फ्लाई जिवें मस्टर्ड विच आपां गल कीती सीगी कल, आपां पेंटेड बग दी गल कर रहे सी कि स्टार्टिंग दे स्टेज विच ते हार्वेस्टिंग टाइम में ज्यादा इफेक्ट करदा शूट फ्लाई दा, इहो है जे उहदे ते क्वेश्चन आ सकदा ते इहदे ते क्यों नहीं आ सकदा, मार्च अप्रैल ते अगस्त सितंबर इन्हां दोवां विच जिहड़ा है अटैक जिहड़ा है ज्यादा हुंदा है। आ कादे लई क्लास है सर जी, ये एग्रीकल्चर खेतीबाड़ी वाले वास्ते क्लास है जी, जिहड़े खेतीबाड़ी वाले नहीं भी हैगे वो क्लास च आ गए हुए है, तो वो आपदे मित्र मित्र हो गए रिश्तेदार हो गए, रिश्तेदारनियां हो गई कोई भी है उन्होंने दस सकता है कि अरोड़ा क्लासिस हुण एग्रीकल्चर विच भी पैर जमा चुका है, तो एग्रीकल्चर का कोई भी बैच लैण वास्ते अरोड़ा क्लासिस नूं कॉन्टैक्ट करो, तुहानूं पता ही अरोड़ा क्लासिस है जिथे एक पैर जमा ले उत्थे पिछे नहीं हटदे।
10 ml with slayer, yes. ਤੁਸੀਂ ਇੱਥੇ ਸਾਰਾ ਟੋਪਿਕ ਇੱਥੇ ਕਲੀਅਰ ਕਰਕੇ ਜਾਣਾ ਹੈ। ਉਹ ਲੱਗ ਰਹੀ ਹੋਇਆ ਜੀ, ਲੱਗ ਰਹੀ ਹੋਏਗੀ ਉਹ, ਤੁਸੀਂ ਇਹਦੇ ਨਾਲ ਦੋ ਕਲਾਸ ਇਕੱਠੀਆਂ ਕਲੈਪ ਕਰੀ ਜਾਂਦੀਆਂ, ਕੋਈ ਗੱਲ ਨਹੀਂ। ਮਹਿਨਾਜ ਕੌਰ ਗੁੱਡ ਈਵਨਿੰਗ ਸਰ ਜੀ, ਗੁੱਡ ਈਵਨਿੰਗ ਜੀ, ਗੁੱਡ ਈਵਨਿੰਗ। ਇੰਨੇ ਜ਼ਿਆਦਾ ਤਾਜ ਭੇਜਤੇ ਮਹਿਨਾਜ ਕੌਰ ਨੇ, ਕਹਿੰਦੇ ਕੌਣ ਆ ਗਿਆ, ਖੇਤੀਬਾੜੀ ਵਾਲਾ ਆ ਗਿਆ। ਗੁਰਸੇਵਕ ਸਿੰਘ ਜੀ, ਜੈ ਬਾਬਿਆਂ ਦੀ ਜੀ। ਇਕਬਾਲ ਸਿੰਘ ਕਰਨ ਸਮਾਂ ਜੀ, ਡੀ ਆਂਸਰ, ਹੁਣ ਡੀ ਤੇ, ਅੱਛਾ ਆਂਸਰ ਤੇ ਆ ਗਿਆ। ਗ੍ਰੇਨ ਸਮਟ ਆਫ ਸੋਰਗਮ ਕੈਨ ਬੀ ਕੰਟਰੋਲਡ ਬਾਏ ਟ੍ਰੀਟਿੰਗ ਸੀਡ ਵਿਦ ਗ੍ਰੇਨ ਸਮਟ। ਸੋਰਗਮ ਦੇ ਵਿੱਚ ਕਿਵੇਂ ਕੰਟਰੋਲ ਕਰ ਸਕਦੇ ਹਾਂ? M45 ਜੀ ਨੇ ਐਮਿਸਰ ਸਲਫਰ ਡਸਟ 4 ਗ੍ਰਾਮ ਪਰ ਕਿਲੋਗ੍ਰਾਮ ਆਫ ਸੀਡ ਸਲਫਰ ਡਸਟ। ਆਂਸਰ ਦੱਸ ਦਿਓ ਵੀ ਕਿਹੜੇ ਯੂਜ਼ ਕਰਦੇ ਹਾਂ ਤੇ ਕਿੰਨੀ ਕੁਆਂਟਿਟੀ ਯੂਜ਼ ਕਰਦੇ ਹਾਂ, ਉਹ ਵੀ ਨਾਲ ਨਾਲ ਦੱਸ ਦਿਓ ਜੀ। ਉਹ ਇਹ ਨਾ ਕਹੋ ਕਿ ਕਹਿੰਦੇ ਕੌਣ ਆ ਗਿਆ, ਐਗਰੀਕਲਚਰ ਵਾਲਾ ਆ ਗਿਆ। ਇਹ ਕਹੋ ਕਿ ਕਹਿੰਦੇ ਕਿੱਥੇ ਫਸ ਗਏ, ਐਮਸੀਕਿਊ ਚ ਫਸ ਗਏ। ਓਕੇ ਆਂਸਰ ਦੱਸ ਦਿਓ ਜੀ, ਜਿਹੜਾ ਵੀ ਆਂਸਰ ਹੈ। 4 ਗ੍ਰਾਮ ਪਰ ਕਿਲੋਗ੍ਰਾਮ, ਯੈਸ, 4 ਗ੍ਰਾਮ ਪਰ ਕਿਲੋਗ੍ਰਾਮ ਆਫ ਸਲਫਰ ਡਸਟ ਯੂਜ਼ ਕਰਦੇ ਹਾਂ। ਕਿੰਨੀ ਕਰਦੇ ਹਾਂ? 4 ਗ੍ਰਾਮ 1 ਕਿਲੋਗ੍ਰਾਮ ਸੀਡ ਪਿੱਛੇ। ਸੀਡ ਰੇਟ ਕਿੰਨਾ ਹੁੰਦਾ ਸੋਰਗਮ ਦਾ? 1 ਕਿਲੋਗ੍ਰਾਮ ਆਪਾਂ ਕਹਿ ਤਾ ਜੀ, ਆਪਾਂ ਕਿੱਲਿਆਂ 'ਚ ਪਾਉਣਾ, ਫਿਰ ਆਪਾਂ ਸਲਫਰ ਡਸਟ ਕਿੰਨੀ ਯੂਜ਼ ਕਰਾਂਗੇ? ਇਹ ਮੈਂ ਦੱਸ ਚੁੱਕਿਆ, ਜੱਟ ਜ਼ਿਮੀਂਦਾਰ ਖੇਤੀਬਾੜੀ ਵਾਲੇ। ਹਾਂਜੀ, ਜੱਟ ਜ਼ਿਮੀਂਦਾਰ, ਇਹੋ ਜਿਹੇ ਜੱਟ ਹੈ ਜਿਹਨਾਂ ਨੇ ਲਿਖਿਆ ਜੱਟ ਜ਼ਿਮੀਂਦਾਰ। ਸੱਚੀ ਕਹਿੰਦਾ, ਇਹਨਾਂ ਨੇ ਕਈ ਨਹੀਂ ਚੱਕੀ ਹੋਣੀ ਕਦੀ ਖੇਤ 'ਚ, ਦਾਤਰੀ ਫੜਾ ਦੀ ਨਾ ਤੇ ਕਹਿਣਗੇ ਕਿ ਇਸਕੋ ਚਲਾਨਾ ਕੈਸੇ ਹੈ। ਸਰ ਜੀ ਕੰਟੈਕਟ ਕਰਨਾ ਜੀ ਕਿਸੇ ਨੰਬਰ ਤੇ ਕਰਾਂ ਜੀ, ਕੁਐਰੀ ਆ ਮੇਰੀ। ਕੰਟੈਕਟ ਕਰਨਾ ਹੋਏਗਾ ਰਾਜੇ ਕਲਾਸ ਤੋਂ ਬਾਅਦ, ਜਿਹੜਾ ਤੁਹਾਨੂੰ ਨੰਬਰ ਦਿੱਤਾ ਹੋਇਆ, ਕਿੰਨਾ ਨੰਬਰ ਦਿੱਤਾ ਹੋਇਆ, ਜਿਹੜੇ ਬੱਚੇ ਨੇ ਕੋਈ ਵੀ ਕੁਐਰੀ ਹੋਵੇ 8822010101 ਤੇ ਕੰਟੈਕਟ ਕਰ ਲੈਣ, ਉਹ ਮੇਰੇ ਨਾਲ ਗੱਲ ਕਰਾ ਦੇਣਗੇ ਕਾਨਫਰੰਸ ਲਗਾ ਕੇ, ਠੀਕ ਹੈ, ਕੋਲਿੰਗ ਸਟਾਫ ਵਾਲੇ, ਠੀਕ ਹੈ ਜੀ। ਚੱਲਦੇ ਹਾਂ, 100 ਗ੍ਰਾਮ, ਹਾਂਜੀ 25 ਕਿਲੋਗ੍ਰਾਮ ਪੈਂਦਾ ਹੈ, ਮਲਟੀਕਟ ਤੇ ਉਹਦਾ ਦੱਸਦਾ ਜੀ। ਓਕੇ ਠੀਕ, ਸਰ ਜੀ ਜੱਟ ਤੋਂ ਬਿਨਾਂ ਹੋਰ ਵੀ ਖੇਤੀ ਕਰਦੇ ਨੇ, ਮੇਰਾ ਨਾਮ ਬੱਤਰਾ ਹੈ, ਅਸੀਂ ਵੀ ਖੇਤੀਬਾੜੀ ਵਾਲੇ ਹਾਂ ਤੇ ਇਕੱਲੇ ਜੱਟ ਨਹੀਂ ਕਰਦੇ, ਅੱਜ ਕੱਲ੍ਹ ਤਾਂ ਬਾਣੀਆਂ ਵੀ ਕਰ ਲੈਂਦੇ ਕਈ, ਸਾਡੇ ਵਰਗਾ ਮਹਾਜਨ ਅਰੋੜਾ ਵੀ ਕਰ ਲੈਂਦਾ। ਹਾਂ ਜਿਵੇਂ ਕਿ ਅਸੀਂ, ਸਾਨੂੰ ਨਹੀਂ ਪਤਾ ਗ੍ਰੈਜੂਏਸ਼ਨ ਐਗਰੀਕਲਚਰ ਵਾਲੇ। ਹਾਂਜੀ ਇਹ ਚੱਲੇਗਾ ਜੀ, ਪੱਠੇ ਵੜਦੇ ਆ ਮਹਿਨਾਜ ਕੌਰ ਜੀ। ਹਾਂ ਤੁਹਾਡੀ ਗੱਲ ਨਹੀਂ ਕਰ ਰਿਹਾ, ਮੈਂ ਬਾਕੀਆਂ ਦੀ ਗੱਲ ਕਰ ਰਿਹਾ, ਜਿਹੜੇ ਜੱਟ ਜੱਟ ਲਿਖਤਾ ਸੀ ਉਹਨਾਂ ਦੀ ਗੱਲ ਕਰ ਰਿਹਾ, ਉਹ ਬਸ ਖੇਤੀਬਾੜੀ ਦੇ ਨਾਲ ਜੱਟ ਜੁੜਿਆ ਹੋਇਆ ਸੀ। ਵਰਾਇਟੀ ਆਫ ਬਾਜਰਾ ਐਕਸਕਲੂਸਿਵਲੀ ਮੈਂਟ ਫੋਰ ਫੋਡਰ ਪਰਪਸ, ਕਿਹੜਾ ਆਂਸਰ ਹੈ? ਤੁਹਾਨੂੰ ਇੰਟਰੋਡਿਊਸ ਕਰਵਾਉਂਦੇ ਹਾਂ, ਸਰ ਨਾਲ ਸਰ ਆਂਸਰ ਦੇਣਗੇ। ਠੀਕ ਹੈ ਸਰ, ਹੈਗੇ ਆ ਐਗਰੀਕਲਚਰ ਦੀ ਹੈ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਵੈਸੇ ਤਾਂ ਤੁਸੀਂ ਮੈਨੂੰ ਬਹੁਤੇ ਬੱਚੇ ਜਾਣਦੇ ਵੀ ਹੋਣਗੇ, ਜਿਹੜੇ ਨਹੀਂ ਜਾਣਦੇ ਮੈਂ ਤੁਹਾਨੂੰ ਦੱਸ ਦੇਵਾਂ, ਮੇਰੀ ਵੀ ਗ੍ਰੈਜੂਏਸ਼ਨ ਐਗਰੀਕਲਚਰ ਦੇ ਵਿੱਚ ਹੈ, ਮੇਰਾ ਨਾਮ ਹਰਪ੍ਰੀਤ ਅਰੋੜਾ ਹੈ, ਤੇ ਸਾਰੇ ਸਰ ਮੇਰੇ ਬਹੁਤ ਚੰਗੇ ਮਿੱਤਰ ਵੀ ਆ ਤੇ ਬਹੁਤ ਅੱਛੇ ਟੀਚਰ ਵੀ ਆ ਇਹ, ਤਾਂ ਇਹਦਾ ਸਰ ਆਂਸਰ ਜਿਹੜਾ ਕੀ ਹੋਊਗਾ, ਤੁਹਾਨੂੰ ਕੀ ਲੱਗਦਾ ਕੀ ਹੋਊਗਾ ਇਹਨਾਂ? ਹੁਣ ਕੁਐਸਚਨ ਦੇਖੋ, ਵਰਾਇਟੀ ਆਫ ਬਾਜਰਾ ਐਕਸਕਲੂਸਿਵ ਮੈਂਟ ਫੋਰ ਫੋਡਰ ਪਰਪਸ, ਐਕਸਕਲੂਸਿਵਲੀ ਫੋਡਰ ਪਰਪਸ ਵਾਸਤੇ ਜ਼ਿਆਦਾ ਯੂਜ਼ ਹੁੰਦੀ ਹੈ, ਪੀਸੀਬੀ 164 165 ਸਰ, ਮੈਂ ਤਾਂ ਇਹਦਾ ਆ ਸੀ ਲੱਗ ਰਿਹਾ ਜੀ। ਬੱਚਿਆਂ ਨੂੰ ਪੁੱਛ ਰਹੀ, ਬੱਚਿਆਂ ਨੂੰ ਕੀ ਲੱਗ ਰਿਹਾ? ਇਹਨਾਂ ਨੂੰ ਪੁੱਛੋ ਜੀ ਮਾੜਾ ਜਿਹਾ, ਹਰਪ੍ਰੀਤ ਅਰੋੜਾ ਸਰ ਤੁਹਾਨੂੰ ਜਾਣਦੇ ਬੱਚੇ? ਅਰੇ ਵਾਹ ਜੀ ਵਾਹ, ਜਾਣਦੇ ਹੋ ਜੀ? ਜੀ ਮੈਂ ਜਾਣਦਾ ਜੀ, ਹਾਂਜੀ ਹਾਂਜੀ, ਮੈਨੂੰ ਤਾਂ ਸਰ ਸੀ ਲੱਗ ਰਿਹਾ, ਇਹਨਾਂ ਨੂੰ ਪੁੱਛੋ ਮਾੜਾ ਜਿਹਾ, ਇਹਨਾਂ ਨੂੰ ਕੀ ਲੱਗ ਰਿਹਾ? ਡਿਪਾਰਟਮੈਂਟ ਹੈ ਤੁਹਾਡਾ, ਇਹ ਹੈਂਡਲ ਕਰਦੇ ਆ, ਠੀਕ ਹੈ ਜੀ, FBC 16। ਹਾਂ ਦੇਖੋ, ਕਿਉਂਕਿ ਇਹ ਵਾਲਾ ਸਰ ਹੋ ਗਿਆ ਗ੍ਰੇਨ ਵਾਲਾ, ਇਹ ਤਾਂ ਗ੍ਰੇਨ ਵਾਸਤੇ ਆਪਾਂ ਯੂਜ਼ ਕਰਦੇ ਹਾਂ, ਠੀਕ ਹੈ, ਗ੍ਰੇਨ ਚ ਹੋਏ ਹੁੰਦੇ ਜੀ, ਜਿਹੜਾ ਸਿਰਫ ਫੋਡਰ ਵਾਸਤੇ ਹੁੰਦਾ ਤਾਂ ਬਿਲਕੁਲ ਸਹੀ ਹੈ ਸਰ, ਕਿਵੇਂ ਗਲਤ ਹੋ ਸਕਦੇ ਆ? ਕਹਿੰਦੇ ਕੌਣ ਆ ਗਿਆ, ਗੁਰਸੇਵਕ ਜੀ ਕਹਿ ਰਹੇ, ਕਹਿੰਦੇ ਕੌਣ ਆ ਗਿਆ, ਐਗਰੀਕਲਚਰ ਦਾ ਬੋਸ ਆ ਗਿਆ ਗੁਰੂ ਜੀ, ਪ੍ਰਣਾਮ। ਪ੍ਰਣਾਮ ਜੀ ਪ੍ਰਣਾਮ। ਬਾਕੀ ਤੁਹਾਨੂੰ ਟੈਸਟ ਕਿਵੇਂ ਲੱਗ ਰਿਹਾ, ਉਹਦਾ ਵੀ ਰਿਵਿਊ ਜ਼ਰੂਰ ਤੁਸੀਂ ਹੁਣ ਲਾਈਵ ਚੈਟ ਦੇ ਦੱਸ ਦਿਓ।
ਕੀ ਤੁਹਾਨੂੰ ਟੈਸਟ ਵਿੱਚ ਕੋਈ ਬਦਲਾਵ ਚਾਹੀਦਾ ਤਾਂ ਵੀ ਤੁਸੀਂ ਦੱਸ ਦਿਓ, ਅਗਰ ਵਧੀਆ ਕੁਐਸਚਨ ਮਿਲਦੇ ਪਏ ਤਾਂ ਵੀ ਤੁਸੀਂ ਦੱਸ ਦਿਓ। ਵਧੀਆ ਲੱਗਦੀ ਪਈ ਕਲਾਸਾਂ ਤਾਂ ਦੱਬ ਕੇ ਲਾਈਕ ਕਰੋ ਜੀ। ਓਕੇ, ਆਪਣੇ 30 ਬੱਚੇ ਜਿਹੜੇ ਲਾਈਵ ਬੈਠੇ ਆ ਤੇ ਆਪਣੇ ਜਿਹੜੇ ਲਾਈਕ ਹੈਗੇ ਉਹ ਕਿੰਨੇ ਹੈਗੇ? 33 ਲਾਈਕ ਆ ਕੇ ਬੱਚੇ ਜਾਈ ਜਾਂਦੇ ਆ ਨਾ ਆ ਕੇ, ਸਾਊਥ ਵੈਸਟਰਨ ਜ਼ਿਆਦਾਤਰ ਜਿਹੜਾ ਸਾਊਥ ਵੈਸਟ ਡਿਸਟ੍ਰਿਕਟ ਚ ਕਰਦਾ ਪੰਜਾਬ ਵਿੱਚ। ਸਰ ਬਹੁਤ ਵਧੀਆ ਕੁਐਸਚਨ ਹੈ ਟੈਸਟ ਵਿੱਚ, ਰਲ ਮਿਲ ਕੇ ਟੈਸਟ ਬਣਾ ਦੀਦਾ ਕਿਉਂਕਿ ਟੈਸਟ ਵਾਸਤੇ ਟਾਈਮ ਬਹੁਤ ਲੱਗਦਾ। ਮੈਂ ਪਹਿਲਾਂ ਦੱਸਿਆ ਕਿ 2 ਦਿਨ ਪਹਿਲਾਂ ਅਸੀਂ ਕੁਐਸਚਨ ਲਿਖਣਾ ਸ਼ੁਰੂ ਕਰਦੇ ਹਾਂ, 2 ਦਿਨ ਬਾਅਦ ਸਾਨੂੰ ਕੁਐਸਚਨ ਮਿਲਦੇ ਹੈ। ਓਕੇ, ਥੈਂਕ ਯੂ ਮਹਿਨਾਜ਼। ਇਨਫੈਕਟ ਕੋਜ਼ ਡੈਮੇਜ ਟੂ ਬਾਜਰਾ ਕ੍ਰੋਪ ਓਨਲੀ ਇਨ ਸਾਊਥ ਵੈਸਟ ਡਿਸਟ੍ਰਿਕਟ ਆਫ ਪੰਜਾਬ, ਕਿਹੜਾ ਹੈਗਾ? ਰੂਟ ਬਗ ਹੈ, ਗਰਾਸ ਉੱਪਰ ਹੈ, ਪਲਾਂਟ ਉੱਪਰ ਹੈ, ਬਾਜਰਾ ਬੀਟਲ, ਬਾਜਰਾ ਬੀਟਲ ਅਲੱਗ ਜਿਹਾ ਲੱਗਦਾ ਪਿਆ। ਲਾ ਦੀ ਆਂਸਰ, ਇੱਕ ਵੀਡੀਓ ਵੀ ਬਣਾ ਦਾਂਗੇ, ਏ ਐਸ ਆਈ ਮੈਂ ਤੁੱਕਾ ਕੈਸੇ ਲਗਾਏ, ਨਿੰਬੂ ਸੇ ਵਸ਼ੀਕਰਨ ਕੈਸੇ ਕਰੇ, ਇੱਕ ਵੀਡੀਓ ਵੀ ਲੈ ਆਵਾਂਗੇ ਆਪਾਂ, ਠੀਕ ਹੈ ਜੀ। ਇਨਸੈਕਟ ਕੋਜ਼ ਡੈਮੇਜ ਟੂ ਬਾਜਰਾ ਕ੍ਰੋਪ ਓਨਲੀ ਇਨ ਸਾਊਥ ਵੈਸਟ ਡਿਸਟ੍ਰਿਕਟ, ਇਹ ਮੈਂ ਤਾਂ ਡੀ ਲਾਈ ਖੜਾ ਪਤੰਦਰੋ, ਤੁਸੀਂ ਇਹ ਕਹੀ ਜਾਂਦੇ ਹੋ। ਯੈਸ, ਆਂਸਰ ਕੀ ਆਏਗਾ? ਰੂਟ ਬਗ, ਇਹ ਇਜ਼ ਦਾ ਰਾਈਟ ਆਂਸਰ। ਰੂਟ ਬਗ ਜਿਹੜਾ ਹੈ ਇਹ ਇੰਪੋਰਟੈਂਟ ਕੁਐਸਚਨ ਬਣ ਜਾਂਦਾ ਕਿਉਂਕਿ ਸਾਊਥ ਵੈਸਟ ਡਿਸਟ੍ਰਿਕਟ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਬਾਜਰਾ ਵਿੱਚ ਤਾਂ ਸਭ ਤੋਂ ਜ਼ਿਆਦਾ ਇਹਦਾ ਹੁੰਦਾ। ਬਾਜਰਾ ਦਾ ਨਾਮ ਵੀ ਦੱਸ ਦਿਓ, ਹੁਣ ਸਾਇੰਟਿਫਿਕ ਨਾਮ ਵੀ ਦੱਸ ਦਿਓ ਜਲਦੀ ਜਲਦੀ। ਏ ਐਸ ਆਈ ਕੁਐਸਚਨ ਆ ਸਕਦਾ, ਏ ਡੀ ਓ ਵਾਲੇ ਤਾਂ ਚਲੋ ਹਾਈ ਲੈਵਲ ਹੋ ਗਿਆ। ਬਾਜਰਾ ਦਾ ਸਾਇੰਟਿਫਿਕ ਨੇਮ, ਤੁੱਕਾ ਨੀ ਤੀਰ ਮਾਰਾਂਗੇ ਬਈ, ਤੀਰ ਮਾਰਾਂਗੇ ਜੀ, ਤੀਰ ਮਾਰਿਓ, ਪਰ ਤੀਰ ਨਿਸ਼ਾਨਾ ਸਹੀ ਹੋਣਾ ਚਾਹੀਦਾ, ਉੱਡਦਾ ਤੀਰ ਨਹੀਂ ਹੋਣਾ ਚਾਹੀਦਾ। ਅੱਛਾ, ਇਹ ਬਣਾਈਏ ਕਿਵੇਂ ਬਚਣਾ ਨੈਗੇਟਿਵ ਮਾਰਕਿੰਗ ਤੋਂ, ਉਹ ਵਾਲਾ ਨਹੀਂ ਨਹੀਂ, ਆਪਾਂ ਵਿਊ ਪਿੱਛੇ ਨਹੀਂ ਭੱਜਦੇ, ਬੱਚਿਆਂ ਦੇ ਫਿਊਚਰ ਦੀ ਵੇਖਦੇ ਹਾਂ। ਯੈਸ, ਪੈਨੀਸੈਟਮ, ਯੈਸ। ਅਗਲਾ ਐਰਗੋਟ ਆਫ ਬਾਜਰਾ, ਮੇਨ ਜਿਹੜੀ ਬਿਮਾਰੀ ਹੈਗੀ ਹੈ ਬਾਜਰਾ ਦੀ, ਮੇਨ ਕੋਜ਼ ਬਾਏ ਫੰਗਸ ਕਿਹੜੀ ਹੈਗੀ? ਸਰਕੋਸਪੋਰਾ, ਫਿਊਜ਼ੇਰੀਅਮ ਓਕਸੀਸਪੋਰੀਅਮ, ਕਲੈਵੀਸੈਪਸ ਕਿ ਫਿਊਜ਼ੇਰੀਅਮ ਮੈਨੂਲੀਫੋਰਮ? ਜਲਦੀ ਦੱਸ ਦਿਓ ਜੀ ਕੀ ਆਂਸਰ ਆਏਗਾ। ਪੈਨੀਸੈਟਮ ਗਲੈਕਮ ਕਹਿ ਰਿਹਾ ਜੀ। ਅੱਛਾ, ਇਹ ਤਾਂ ਉਹਦਾ ਆ ਗਿਆ, ਬਾਜਰੇ ਦਾ ਨਾਮ ਆ ਗਿਆ ਡੀ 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 ਫਿਊਜ਼ੇਰੀਅਮ ਮੈਨੂਲੀਫੋਰਮ, ਸੀ ਕਲੈਵੀਸੈਪ। ਹੁਣ ਕਲੈਵੀਸੈਪ ਹੈ ਕਿ ਦੂਜਾ ਹੈਗਾ ਫਿਊਜ਼ੇਰੀਅਮ ਹੈ? ਕਲੈਵੀਸੈਪ ਫਿਊਜ਼ੀਫੋਰਮਿਸ, ਯੈਸ, ਸੈਕਲੋਰੋਸ਼ੀਆ ਹੁੰਦਾ, ਬਿਲਕੁਲ ਸਹੀ ਜੀ, ਬਿਲਕੁਲ ਸਹੀ ਗੁਰਪ੍ਰੀਤ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਚੰਗੇ ਪੜ੍ਹੇ ਲੱਗਦੇ ਮੈਨੂੰ, ਕਿਉਂਕਿ ਸੈਕਲੋਰੋਸ਼ੀਆ ਹੁੰਦਾ ਜੋ ਕਿ ਹੈ ਇੰਪੈਕਟ ਕਰਦਾ। ਨੈਕਸਟ, ਵਰਾਇਟੀ ਆਫ ਮੇ ਯੂਜ਼ ਐਜ਼ ਫੋਡਰ ਪਰਪਸ ਓਨਲੀ, ਨਹੀਂ ਜਿਹਨੂੰ ਫੋਡਰ ਪਰਪਸ ਅਸੀਂ ਯੂਜ਼ ਕਰ ਸਕਦੇ ਹਾਂ, J-7, JC-4, JC-12, PMH-12, ਜ਼ਿਆਦਾਤਰ ਜਿਹੜੀ ਹੈ ਫੋਡਰ ਪਰਪਸ ਵਾਸਤੇ ਯੂਜ਼ ਕੀਤੀ ਜਾਂਦੀ ਹੈ, ਜਾਂ ਇਹ ਕਹਿ ਲਓ ਕਿ ਇਕੱਲੇ ਫੋਡਰ ਪਰਪਸ ਵਾਸਤੇ ਜ਼ਿਆਦਾ ਯੂਜ਼ ਕੀਤੀ ਜਾਂਦੀ ਹੈ। CCC ਫੋਰ ਚੋਬਰ, ਯੈਸ, ਕਲੈਵੀ ਸਾਹਿਬ ਫਿਊਜ਼ੀਫੋਰਮਿਸ, ਨਵੀਨਾ ਜੀ ਬਿਲਕੁਲ ਸਹੀ ਕਿਹਾ, J-7, ਯੈਸ, J-7 ਜਾਂ J-6 ਰਾਈਟ ਆਂਸਰ, JC-4 ਇਹ ਅੱਜ ਕਰਾਈ ਹੋਈ ਹੈ ਮੇਜ਼, ਉਹਦੇ ਵਿੱਚ ਦੱਸਿਆ JC-12 ਵਿੱਚ ਕੀ ਮੇਨ ਹੈਗਾ, PMH-12 ਵਿੱਚ ਕੀ ਹੈ। ਜਿਹੜੇ ਬੱਚਿਆਂ ਨੇ ਕਲਾਸ ਲਾਈ ਹੈ ਉਹ ਜ਼ਰੂਰ ਦੱਸਿਆ ਜੇ, ਨਾਲੇ ਦੂਜਿਆਂ ਨੂੰ ਵੀ, ਨਾਲਦਿਆਂ ਨੂੰ ਕਿ ਕਲਾਸ ਕਿਵੇਂ ਲੱਗੀ, ਠੀਕ ਹੈ ਜੀ। ਜਿਹੜੇ ਬੱਚਿਆਂ ਨੇ ਟੈਲੀਗ੍ਰਾਮ ਚੈਨਲ ਨਹੀਂ ਜੁਆਇਨ ਕੀਤਾ ਉਹ ਜੁਆਇਨ ਕਰ ਲਓ, ਯੈਸ, 1-1-6 ਹੁੰਦੀ ਹੈ, 1-1-7 ਹੁੰਦੀ ਹੈ, ਆਪਾਂ ਆਪਸ਼ਨ ਨੇ ਸਿਰਫ 1-7 ਪਾਈ ਸੀ ਜਾਣ ਕੇ। ਐਗਰੀਕਲਚਰ ਵਿੱਚ ਬਤਰਾ ਸਰ ਟੈਲੀਗ੍ਰਾਮ ਚੈਨਲ ਨੂੰ ਕੀ ਕਰਨ, ਜੁਆਇਨ ਕਰ ਲਿਆ ਜੇ,
फिर उन्हें पोल आया करेंगे जी क्लास लगेगी उन्हें पोल आया करेंगे तुम्हें दो मिनट का टाइम है दो मिनट जी थोड़ी सजैशन है जल्दी तो जल्दी दसो कि होर की करिए किवें की कर सकते हैं थोड़ी सजैशन के हिसाब ने क्योंकि टीचिंग टू वे प्रोसैस है कल मैं पढ़ावा उनका स्वाद नहीं जो मज़ा उदों है जो तो अगले तो पता लगे कि अगला पढ़ना किमें चाहता है ठीक है अज ही मैं सर को सैकोलॉजी तो पढ़ के आया ता करके टीचिंग वाला पढ़ के आया बी एड वाला एग्रीकल्चर एक्सटेंशन किन्ने क्वेश्चन आएंगे दो तो तीन क्वेश्चन मान के रखो एग्रीकल्चर एक्सटेंशन जो आएंगे उन्हें की आ सकता है ईयर आ सकता है कोई नवी जी है स्कीम आ सकती है मैं नहीं किया ज्वाइन जी फिर जल्दी जल्दी भज के ज्वाइन करो एग्रीकल्चर भी बत्रा सर क्लीयर है जी ठीक है जी ये गए फोल्डर से कमेंट सैक्शन ने दसना कि कल जी है कि क्लास लैके आईए कल जोड़ा है डिस्कशन ग्रुप बनावे डिस्कशन ग्रुप सिर्फ बनूगा जो पेड बैच वाले इन्ने बच्चों का डिस्कशन ग्रुप बनावे तो कोई ना कोई एक बच्चा आ ही जाता जो कि है कोई ना कोई ग्रुप कुछ है जी गल कह दिता ठीक है जी सर टेस्ट डिस्कशन करावे जे क्वांट रीडिंग वाले सर भी बुलाना पैना तो उन्होंने जो उन्होंने स्कैड्यूल फ्री होगा उन्होंने हिसाब न करा जीएससी फोर ऑरगैनिक फार्मिंग हाँ जी सोनिया जी बिल्कुल सही है तुम इतने लिखते तो ऐसे बहाने याद हो जाते हैं सोयल साइंस चक देंगे सोयल साइंस भी थोड़ी क्रॉप्स हो जाए तीन चार फिर कर देंगे नाले सोयल साइंस क्लासा पढ़ा पढ़ने पढ़ाते बहुत मजा आता मैं हाँ जी एस आई लिए बिल्कुल एग्रोनॉमी तो सोयल साइंस ही ज्यादा फोकस रहेगा थोड़ा जहा एक्सटेंशन से रख सकते हैं रबी फोडर भी आएगा जी रबी फोडर भी आएगा गुरसेवक जी कह रहे सर राती तो सुपने च आए थे तो लगता मेरी क्लासा ज्यादा ला लिया चार चार क्लासा होंगे अपन चार दिन पूरा दिन दिमाग सारा दिन मेरा मैनु ही देखोगे तो मैं ही सुपने चाहूंगा गुरसेवक सिंह जी कोई गल नहीं संडे नूं क्लास की छुट्टी है ना संडे नूं की होगा संडे तो बाद मैं नहीं आऊंगा फिर संडे नूं कोई क्लास नहीं है अपनी डराण तो नहीं आता कि डंडा चक के आता वा ठीक है राजे कमेंट सैक्शन में जरूर दसना क्लास किवें लगी है मिलते हैं जी कल तो जी बैच वाली क्लासिज है वो उवें पेंडिंग अपनी चल रही है सवा बारह पौने तीन ए एस आई ए डी ओ दोनों अलग अलग क्लासिज चल रही हैं जो बच्चे क्लास लगा रहे हैं वो कमेंट दस्या जे कि क्लास किवें लग रही है वैसे उत्थे तो दस ही देंदे है ओके थैंक यू मेहरबानी।